कि गुरबाणी विच आत्मक सुकून वास्ते लफ्ज होर वरतीए, मन की शांति लई, मन की ठंडक वास्ते बड़े प्यारे शब्द वरते हैं। उस विच सुख, खुशी, सुकून, ठंड, शीतल, ये सारे शब्द गुरु ग्रंथ साहिब विच इस तो अगे भी आते हैं। पर कल एक बेनती की सी कि ये सुख, हरख, सहज, शांत, इस तो जिहड़ा शिखर जिहा शब्द है वो आनंद है। मैं इस थोड़ा इसनों दोहराण लगा क्योंकि बाकी जिन्ने शब्द ने उन्हां दे द्वंद्वी शब्द, उन्हां दे विरोधी शब्द गुरबाणी च मिल गए। एक सुख वितंडी आउंदा है, मैं कल प्रमाण दिता सी, आप जिहड़ा गुरमुखा सुनिया, सुंदर सेज अनेक सुख, उत्थे भी सुख शब्द आया, वो विदोध विच आया है, वो पीस ऑफ माइंड नहीं, वो सिर्फ अंदरियां दे भोग लई वरत्या गया है। पर सुंदर सेज अनेक सुख रस भोगण पूरे ग्रह, सोयन चंदन सुगंध लाए मोती हीरे, अगे मन इच्छे सुख माणदा, वह भी सुख का अर्थ नाम वाला सुख नहीं, वह इंद्रियावी सुख है। कल एक होर अर्ज की सी कि सुख ये विरोध भी शब्द खलो गया दुख, हरख खुशी है ना, ये विरोध भी शब्द खलो गया सोख। सच यह है खुशी है, ये विरोध भी शब्द खलो गया गमी। गुरमुख सुख का विरोधी पैदा हो सकता है, खुशी का विरोधी पैदा हो सकता है, हरख का विरोधी पैदा हो सकता है, पर आनंद वो परम अवस्था है, आनंद का विरोधी शब्द गुरु ग्रंथ साहिब च कहे ही नहीं। इस करके गुरुदेव ने आनंद सानू शिखर बख्शिया है। मैं कई बार कहना हुना असी कल्ले बाहरली मुखी अर्थ करने हैं, गुरु साहब ने आनंदपुर साहब बनाया, गुरमुखो केवल शहर नहीं बनाया, सतगुरां ने उस परम आनंद की दात दे दी जिस आनंद के मुकाबले होर कुछ नहीं। पर जिथों असी, मैं अपनी नहीं गल कर रहा, कल आप जी नहीं, जिथों असी सुख लभन तुरे हाँ हर सुख जिहड़ा दुख बन जाता है। साड़ी एक साखी सुनाई जाती सी कहानी, चल नाल गल होर समझ पैंदी कि एक मालन रोज खिड़े हुए फुल तोड़ के लिआउंदी सी ते राजे दी सेज दे उत्ते रोज फुलां दी सेज विछानी। एक दिन उह सुगंधी वाले फुल पंखड़ी पंखड़ी करके, पत्ती पत्ती करके उहने विछाए, पता नहीं उहदे चित च की आया कि मैं केवल सेज तैयार करनी हाँ, अज फुलां दी सेज ते लेट के तां देखा। वह फुलां दी सेज विछा के ना जी, उहदे एक पासे लेट गई उस सेज उत्ते, क्योंकि उत्थे सुन्नी पई सी, घर कोई है नहीं सी, राजे दा बैडरूम है, सेज विछा के सौ गई। क्या जांदा राजा आया, उन्हें आ के देखिया कि सेज दे उत्ते मालन दस ही सुती है। इक्को दम गुस्से नाल लाल पीला होया, उन्हें अपने हाथ विच चाबुक पकड़िया, हंटर, उस मालन नू मारन लग पिया। आखिर उस शरीर ते जदों चाबुक वज्जिया, हंटर वज्जिया, वह बहुत रोई, पीड़ा नालों कुरला उठी, अचनचेत वह रोंदी रोंदी खिड़खड़ा के हसन लग पई। वह चाबुक मारे ताड़ियां मार के हसे। राजे दे मन च आया शायद कि यह मालन दिमागी तौर ते दा दिमाग खराब हो गया, मैंटली अपसेट हो गई होगी। उन्हें एकदम चाबुक रख दिता, कहिंदा तू रोई तो हुण असी क्यों, कहिंदी रोई इस करके आ कि चाबुक पए आ, पीड़ होई है तां रोई हाँ। तो कहिंदा फिर एकदम हसी क्यों, वह कहिंदी हसी इस करके आ मैं सिर्फ दो चार मिनट इस सेज ते सुती, मैनू इन्हें हंटर पै चाबुक वजे, तुसी तां कई साल हो गए सौंदे वो, कल नूं तुहाडे नाल की बनना। सुख तो उहदे कोल वी है। बड़े वेखो एक बेनती जे, महापुरख किसी भी धर्म च होवे उहनां दा कंपीटिशन नहीं कराना चाहीदा, सियाणियां दी मत इक्को हुंदी है, मूर्ख टोले दी राय कदी नहीं मिलदी हुंदी, सियाणे इक्को हुंदे ने। भगत जय देव जी
ਤੇ ਬਾਬਾ ਫਰੀਦ ਸਾਹਿਬ ਜੀ ਕਦੀ ਆਪਣੀ ਜ਼ਿੰਦਗੀ 'ਚ ਨਹੀਂ ਮਿਲੇ ਜੀ, ਇੱਕ ਬੰਗਾਲ ਵਿੱਚ ਨੇ, ਇੱਕ ਪੰਜਾਬ ਵਿੱਚ ਨੇ, ਪਰ ਬਾਬਾ ਜੀ ਨੇ ਦੋਨਾਂ ਦੇ ਸ਼ਬਦ ਜਦੋਂ ਇਕੱਠੇ ਕੀਤੇ, ਜੋ ਕੁਝ ਬੰਗਾਲ ਵਾਲਾ ਬੋਲ ਰਿਹਾ ਸੀ ਉਹ ਕੁਝ ਪੰਜਾਬ ਵਾਲਾ ਬੋਲਦਾ ਪਿਆ। ਰੂਹਾਨੀਅਤ ਦਾ ਸੱਚ ਗੋਰਾ ਕਾਲਾ ਕੋਈ ਵੀ ਹੋਵੇ ਉਹ ਇੱਕੋ ਹੀ ਹੁੰਦਾ ਹੈ, ਝੂਠ ਬਦਲਦਾ ਜੀ, ਸੱਚ ਕਦੀ ਬਦਲਦਾ ਨਹੀਂ ਹੁੰਦਾ। ਮੈਂ ਆਪ ਨੂੰ ਬੇਨਤੀ ਕਰਨ ਲੱਗਾ, ਜਿਹਦੇ ਵਿੱਚੋਂ ਆਪਾਂ ਸੁੱਖ ਪਾਲਨੇ, ਆਪਾਂ ਦਾ ਅਰਥ ਮੈਂ ਆਪ ਜੀ ਨੂੰ ਨਹੀਂ ਕਹਿ ਰਿਹਾ, ਆਪਣੇ ਆਪੇ ਨੂੰ ਸਾਰੇ ਹਾਂ। ਮੈਂ ਕੱਲ੍ਹ ਵੀ ਅਰਜ਼ ਕੀਤੀ, ਬੰਦਾ ਬੰਦਗੀ ਦੇ ਬਹਾਨੇ ਲੱਭਦਾ ਕਿ ਆਹ ਕੁਝ ਮੇਰਾ ਕੰਮ ਹੋ ਗਿਆ, ਇਦੂ ਬਾਅਦ ਸਿਮਰਨ ਸ਼ੁਰੂ ਕਰ ਦੇਣਾ ਜੀ, ਇਦੂ ਬਾਅਦ ਨਾਮ ਜਪਣ ਲੱਗ ਪੈਣਾ ਜੀ। ਗੁਰਮੁਖੋ, ਜਦੋਂ ਮਨ ਦੀ ਇੱਛਾ ਰੱਖ ਕੇ ਤੁਰਾਂਗੇ, ਆਹ ਕੁਝ ਮਿਲ ਜਾਏ, ਇਹ ਮਨ ਤਾਂ ਮੈਂ ਇੱਕ ਪੇਂਡੂ ਸੱਜਣ ਬੈਠੇ ਹਾਂ, ਬਾਬਾ ਜੀ ਬੈਠੇ, ਮੈਂ ਇੱਕ ਲਫ਼ਜ਼ ਵਰਤਣ ਲੱਗਾ, ਸਾਡੇ ਪਿੰਡਾਂ 'ਚ ਵਰਤਦੇ ਸਨ, ਮੈਂ ਕਹਿੰਦਾ ਮਨ ਤਾਂ ਟੁੱਟਾ ਲਿੱਤਰ ਹੈ। ਲਿੱਤਰ ਸ਼ਬਦ ਸੁਣਿਆ ਕਦੇ ਜੀ? ਸਾਡੇ ਬਾਹਰ 'ਚ ਕਹਿੰਦੇ ਛਿੱਤਰ ਕਹਿੰਦੇ, ਉਹ ਲਿੱਤਰ ਕਹਿੰਦੇ ਨੇ ਜੇ ਵੀ ਪਾਕਿਸਤਾਨ ਵਿੱਚ। ਜਦੋਂ ਰਬੜ ਦੀ ਜੁੱਤੀ ਟੁੱਟ ਜਾਏ ਨਾ, ਟੁੱਟੇ ਲਿੱਤਰ ਦਾ ਅਰਥ ਹੁੰਦਾ ਉਹਨੇ ਰੁਕਣਾ ਕੋਈ ਨਹੀਂ, ਉਹਨੇ ਸਾਰੀ ਟੁੱਟੀ ਜਾਣਾ ਹੈ। ਜਿੰਨੀਆਂ ਮਰਜ਼ੀ ਇੱਛਾਵਾਂ ਅਸੀਂ ਕਰੀਏ, ਪਰ ਗੁਰਮੁਖੋ ਕਦੀ ਵੀ ਅੰਦਰ ਤ੍ਰਿਪਤ ਹੋ ਕੇ ਨਹੀਂ ਕਹੇਗਾ ਬੰਦਗੀ ਕਰਾਂਗਾ। ਜੇ ਇੱਛਾਵਾਂ ਨਾਲ ਤ੍ਰਿਪਤ ਹੁੰਦਾ ਹੋਵੇ ਤਾਂ ਸਾਰੇ ਰੱਬ ਤੱਕ ਨਾ ਪਹੁੰਚ ਜਾਣ। ਇੱਛਾਵਾਂ ਨੂੰ ਤ੍ਰਿਪਤ ਕੇਵਲ ਨਾਮ ਹੀ ਕਰਦਾ, ਨਾਮ ਤੋਂ ਬਿਨਾਂ ਤ੍ਰਿਪਤੀ ਨਹੀਂ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦਾ ਬਸ ਇਹੀ ਬਚਨ ਜੋ ਕੱਲ੍ਹ ਭਾਈ ਸਾਹਿਬ ਨੇ ਕਿਹਾ ਕਿ ਡਿੱਠਾ ਸਭ ਸੰਸਾਰ, ਅਤੇ ਮੈਂ ਕਹਿੰਦਾ ਹੁਣ ਇਹ ਸੱਚੀ ਜੇ ਜਿੰਨੇ ਕਥਾ ਕਰਨੀ ਹੈ, ਜਿੰਨੇ ਕਿਤੇ ਸੰਵਾਦ ਰਚਾਉਣਾ, ਉਹ ਜ਼ਰੂਰ ਪੜ੍ਹੋ ਗ੍ਰੰਥ, ਅਨਮਤ ਦੇ ਵੀ ਪੜ੍ਹੋ, ਪਰ ਜਿੰਨੇ ਸੱਚੀ ਮੁੱਚੀ ਗੁਰਮ ਜੀਵਨ ਕਮਾਉਣਾ, ਉਸ ਕੋਲ ਦੋ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਸ਼੍ਰੀਮਾਨ ਭਾਈ ਵੀਰ ਸਿੰਘ ਕਹਿੰਦੇ ਹੁੰਦੇ ਸੀ, ਮੈਂ ਅਕਸਰ ਕੋਟ ਕਰਨਾ, ਇੱਕ ਉਹਨੂੰ ਗੁਰਮੁਖੀ ਆਉਣੀ ਚਾਹੀਦੀ ਹੈ, ਬਾਣੀ ਪੜ੍ਹਦਾ, ਦੂਜਾ ਉਹਦਾ ਜੀਵਨ ਗੁਰਮੁਖ ਹੋਣਾ ਚਾਹੀਦਾ, ਉਹਨੂੰ ਮੰਜ਼ਿਲ ਜ਼ਰੂਰ ਮਿਲੇਗੀ। ਦੋ ਹੀ ਚੀਜ਼ਾਂ, ਇੱਕ ਗੁਰਮੁਖੀ, ਗੁਰਮੁਖੀ ਤੋਂ ਬਿਨਾਂ ਬਾਣੀ ਦਾ ਪਾਠ ਸ਼ੁੱਧ ਨਹੀਂ ਹੋ ਸਕਦਾ, ਅਤੇ ਦੂਜਾ ਗੁਰਮੁਖ ਜੀਵਨ। ਹੁਣ ਗੁਰੂ ਸਾਹਿਬ ਨੇ ਦੇਖੋ ਜਿਹੜੀਆਂ ਚੀਜ਼ਾਂ ਸੀ, ਅੱਜ ਵੀ ਹੈ, ਇਕੱਲੀ ਇਹ ਜਿਹੜਾ ਬੰਦੇ ਦੀ ਪਰੇਸ਼ਾਨੀ ਹੈ ਅੱਜ ਥੋੜ੍ਹਾ ਸ਼ੁਰੂ ਹੋਈ ਹੈ। ਹੁਣ ਆਪਾਂ ਕਹਿ ਦਿੰਦੇ ਹਾਂ ਜੀ ਪਹਿਲਾਂ ਦੁਨੀਆ ਚੰਗੀ ਸੀ, ਜੇ ਚੰਗੀ ਸੀ ਤਾਂ 500 ਸਾਲ ਪਹਿਲਾਂ ਸ਼ਬਦ ਬਾਣੀ ਵੀ ਕਹਿੰਦੇ ਨੇ, ਰੰਨਾਂ ਹੋਈਆਂ ਬੋਧੀਆਂ ਪੁਰਸ਼ ਹੋਏ ਸ਼ਹਿਜਾਦ, ਇਹ ਤਾਂ ਪਹਿਲਾਂ ਵੀ ਹੈ ਸੀ ਪਾਪ ਜੀ। ਗੁਰਬਾਣੀ ਤਾਂ ਜਿਹੜੇ ਆਪਾਂ ਅੱਜ ਕਹਿੰਦੇ ਹਾਂ ਜੀ ਅੱਜ ਬੜਾ ਜ਼ੁਲਮ ਹੈ, ਅਤੇ ਮਹਾਰਾਜ ਤਾਂ 500 ਸਾਲ ਪਹਿਲਾਂ ਕਹਿ ਗਿਆ ਰਾਜੇ ਸ਼ੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਕਿਉਂਕਿ ਇਸ ਗੱਲ ਨੂੰ ਐਵੇਂ ਨਾ ਕਲਪੀਏ, ਹਨੇਰਾ ਅਤੇ ਚਾਨਣ, ਝੂਠ ਅਤੇ ਸੱਚ, ਹਰਨਾਕਸ਼ ਅਤੇ ਪ੍ਰਹਿਲਾਦ, ਕ੍ਰਿਸ਼ਨ ਅਤੇ ਕੰਸ, ਯਾਦ ਰੱਖਿਓ ਰਾਮ ਅਤੇ ਰਾਵਣ, ਬਾਬਰ ਅਤੇ ਬਾਬਾ, ਇਹ ਆਦਿ ਕਾਲ ਤੋਂ ਖੇਡ ਚੱਲਦੀ ਪਈ ਹੈ ਅਤੇ ਰਹਿੰਦੀ ਦੁਨੀਆ ਤੱਕ ਚੱਲਣੀ ਹੈ, ਕਿਉਂਕਿ ਉਹਦੀ ਰਚਨਾ ਨੂੰ ਨੈਗੇਟਿਵ ਅਤੇ ਪੋਜ਼ਿਟਿਵ ਤੋਂ ਬਿਨਾਂ ਅੱਗੇ ਚਲਾਇਆ ਨਹੀਂ ਜਾ ਸਕਦਾ। ਇਹ ਉਂਝ ਲੱਗੇਗਾ ਜੀ ਆਪਾਂ ਕਿ ਕਾਹਦੀ ਪ੍ਰੋੜਤਾ ਕਰ ਰਹੇ ਹਾਂ। ਹੁਣ ਅਸੀਂ ਚਾਹੁੰਦੇ ਹਾਂ ਵੀ ਬਹੁਤ ਪੈਸਾ ਆ ਗਿਆ ਨਾ, ਸੁੱਖ ਹੈ, ਮੈਂ ਫਿਰ ਆਪ ਨੂੰ ਕਹਾਂਗਾ ਇੰਦਰਿਆਵੀ ਸੁੱਖ ਮਿਲੇਗਾ ਪਰ ਖੁਸ਼ੀ ਕੋਈ ਨਹੀਂ ਮਿਲ ਸਕਦੀ, ਕਿਉਂਕਿ ਅਸੀਂ ਕਹਿੰਦੇ ਹਾਂ, ਮੈਂ ਕੱਲ੍ਹ ਵੀ ਮੈਂ ਕੋਟ ਕਰ ਰਿਹਾ ਕੱਲ੍ਹ ਦੀ ਕਥਾ, ਅਸੀਂ ਕਹਿੰਦੇ ਸੁੱਖ ਬੜਾ ਰੱਬ ਨੇ ਦਿੱਤਾ, ਬੱਚੇ ਵੀ ਸੈੱਟ ਨੇ, ਕੰਮ ਵੀ ਬੜਾ, ਘਰ ਵੀ ਫਰੀ ਹੈ, ਕਿਸੇ ਚੀਜ਼ ਦੀ ਕਮੀ ਨਹੀਂ, ਸਟੋਰ ਚੱਲਦੇ ਨੇ, ਬਿਜ਼ਨਸ ਚੱਲਦਾ, ਪਰ ਘਰ 'ਚ ਨਾ ਖੁਸ਼ੀ ਕੋਈ ਨਹੀਂ। ਮਹਾਰਾਜ ਦਾ ਮਤਲਬ ਕਿ ਸਹੂਲਤ ਤੋਂ ਅੱਗੇ ਖੁਸ਼ੀ ਹੋਰ ਚੀਜ਼ ਹੈ। ਮੇਰੀ ਅਰਜ਼ ਹੈ, ਗੁਰੂ ਸਾਹਿਬ ਨੇ ਫਰਮਾਇਆ ਸੁੱਖ ਨਾ ਹੀ ਬਹੁਤ ਹੈ ਧਨ ਖਾਟੈ, ਡਿੱਠਾ ਸਭ ਸੰਸਾਰ ਸੁੱਖ ਨਾ ਨਾਮ ਪੈ। ਨਹੀਂ ਸੁੱਖ ਮਿਲਦਾ ਜੇ ਬਹੁਤ ਸਾਰੀ ਦੌਲਤ ਇਕੱਠੀ ਕਰ ਲਾਂਗੇ। ਫਿਰ ਜਦੋਂ ਬੰਦੇ ਕੋਲ ਪੈਸਾ ਹੁੰਦਾ, ਅਗਲਾ ਕੰਮ ਆਪਣੇ ਮਨ ਪਰਚਾਵੇ ਦਾ ਕਰਦਾ ਹੈ, ਪੈਸੇ ਵਾਲਾ ਘੁੰਮਣ ਫਿਰਨ ਜਾਂਦਾ। ਜਿਸ ਬੰਦੇ ਨੇ ਰੇੜੀ ਲਾ ਕੇ ਦਿਹਾੜੀ ਕਰਨੀ, ਉਹ ਤਾਂ ਵਿਚਾਰਾ ਹੀ ਭਾਲਦਾ ਵੀ ਇਸ ਵਾਰੀ ਇਹ ਛੱਪਰੀ ਬਰਸਾਤ 'ਚ ਕੱਢ ਜਾਏ ਕਿ ਨਹੀਂ। ਪੈਸੇ ਤੋਂ ਬਾਅਦ ਬੰਦਾ ਘੁੰਮਣ ਫਿਰਨ ਜਾਂਦਾ, ਫਿਰ ਚੋਜ ਤਮਾਸ਼ੇ ਦੇਖਦਾ। ਗੁਰੂ ਸਾਹਿਬ ਨੇ ਫਰਮਾਇਆ ਸੁੱਖ ਨਾ ਹੀ ਬਹੁਤ ਹੈ ਧਨ ਖਾਟੈ, ਸੁੱਖ ਨਾ ਹੀ ਪੇਖੈ ਨ੍ਰਿਤ ਨਾਟੈ, ਸੁੱਖ ਨਾ ਹੀ ਬਹੁਤ ਦੇਸ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ, ਸੁੱਖ ਨਾ ਨਾਮ ਬਿਣ। ਅੱਗੇ ਗੁਰੂ ਸਾਹਿਬ ਦਾ ਬਚਨ ਸੁਣੋ, ਸੁੱਖ ਸਹਿਜ ਆਨੰਦ ਲਹੋ, ਤਿੰਨ ਚੀਜ਼ਾਂ ਮਿਲਣਗੀਆਂ ਨਾਮ 'ਚੋਂ, ਤੈਨੂੰ ਆਤਮਕ ਸਕੂਨ ਮਿਲੇਗਾ ਗੁਰਮੁਖਾ, ਤੈਨੂੰ ਸਹਿਜ ਅਵਸਥਾ ਮਿਲੇਗੀ। ਸਹਿਜ ਦਾ ਅਰਥ ਇਸ ਤਰ੍ਹਾਂ ਨਹੀਂ, ਸੁੱਖ ਸਹਿਜ ਆਨੰਦ ਲਹੋ। ਮਹਾਰਾਜ ਕਹਿੰਦੇ ਸੁੱਖ ਮਿਲੇਗਾ, ਸਹਿਜ ਮਿਲੇਗਾ, ਤੈਨੂੰ ਆਨੰਦ ਮਿਲੇਗਾ।
जे तू उस पार ब्रह्म परमेश्वर दे नाम नाल जुड़ेगा। अज